ਆ ਜਾਓ ਮਿੱਤਰੋ, ਤੁਹਾਨੂੰ ਅੱਜ ਨਵੇਂ ਵਲੋਗ ਵਿੱਚ ਨਵੀਆਂ ਚੀਜ਼ਾਂ ਵਿਖਾਉਂਦੇ ਹਾਂ। ਢੇਰੀਆਂ ਇੰਨੀਆਂ ਲੱਗ ਗਈਆਂ ਕਿ ਕੱਢਦਿਆਂ ਕੱਢਦਿਆਂ ਵੀ ਸਾਰਾ ਦਿਨ ਲੱਗ ਗਿਆ, ਤਾਂ ਹੁਣ ਚੁੱਕਣ ਲੱਗਿਆਂ ਦੇਖਿਆ ਜੀ ਕਿੰਨਾ ਟਾਈਮ ਲੱਗਦਾ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਵੇਂ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਟਰੈਕਟਰ ਟਰਾਲੀ ਲੈ ਕੇ ਆਇਆ ਵਾਂ, ਕਿਉਂਕਿ ਅਗਲੀ ਪਹਿਲੀ ਝੋਨਾ ਲਾਉਣ ਵਾਲਾ ਨਾ, ਤਾਂ ਸਰ ਭਾਅ ਜੀ ਹੋਰਾਂ ਦੀ ਆ, ਫਿਰ ਉਹਨਾਂ ਮੁੰਜੀ ਲਾਉਣੀ ਹੈ, ਪਾਣੀ ਛੱਡਣਾ, ਇਸ ਕਰਕੇ ਮੈਂ ਢੇਰੀਆਂ ਆਪਣਾ ਮੇਰਾ ਕੰਮ ਸੀ ਚੱਕ ਕੇ ਲਿਜਾਣਾ ਨਾ, ਤਾਂ ਹੁਣ ਟਰਾਲੀ 'ਚ ਪਾ ਕੇ ਇਹ ਲੈ ਕੇ ਘਰੇ ਜਾਂਦੇ ਹਾਂ। ਘਰੇ ਇਹਨਾਂ ਦੇ ਬਣਾਵਾਂਗੇ ਮਰੂਮਰੇ, ਇਹ ਬੱਚੇ ਖਾ ਲੈਂਦੇ ਨੇ, ਇਹ ਰਾਹ ਦੇ ਉੱਤੇ ਸੱਟਾਂਗਾ, ਹੋਰ ਤਾਂ ਕਿਸੇ ਕੰਮ ਨਹੀਂ ਆਉਣੇ, ਕਿਉਂ ਸਾਰਾ ਇਹਨਾਂ ਦਾ ਹੁੰਦਾ ਹੈ, ਕਣਕ ਦੀ ਘੁੰਗੜੀਆਂ ਵਗੈਰਾ ਦਾ ਉਹਨਾਂ ਦਾ ਹੁੰਦਾ, ਪਰ ਨਿਕਲਿਆ ਬਹੁਤ ਜ਼ਿਆਦਾ। ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ 'ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਬਣੀ ਹੈ। ਸੋ ਤੁਹਾਡੇ ਉੱਥੇ ਰੇਟ ਕੀ ਚੱਲਦਾ ਪਿਆ ਇਸ ਚੀਜ਼ ਦਾ, ਉਹ ਵੀ ਦੱਸਿਆ ਕਰੋ। ਸਾਡੇ ਇੱਥੇ 3300 ਚੱਲ ਰਿਹਾ ਪਿਆ ਇੱਕ ਕਿੱਲੇ ਦਾ, ਉਹ ਵੀ ਬਈਏ ਲਾਉਂਦੇ ਨੇ ਬਿਹਾਰ ਵਾਲੇ। ਸੋ ਆਪਾਂ ਦੋਬੋ ਦੋਬੋ ਕੰਮ ਕਰਦੇ ਕਰਦੇ, ਇਹਦੇ ਇੱਕ ਗਿੱਲੀ ਬਹੁਤ ਹੁੰਦੀ ਹੈ, ਇਹ ਗਿੱਲੀ ਕਰਕੇ ਵਜ਼ਨ ਬਹੁਤ ਜ਼ਿਆਦਾ ਹੁੰਦਾ, ਚੁੱਕੀ ਵੀ ਨਹੀਂ ਜਾਂਦੀ ਬੰਦੇ ਤੋਂ, ਇਸ ਕਰਕੇ ਫਸਟ ਟਾਈਮ 'ਤੇ ਪਤਾ ਵੀ ਨਹੀਂ ਲੱਗਦਾ ਕਿੰਨਾ ਚੱਕਣਾ ਵਜ਼ਨ। ਕਬਾੜ ਸਾਰਾ ਇਕੱਠਾ ਕਰ ਲਿਆ, ਦੇਖੋ ਕਰਤੀ ਸਫਾਈ ਚੱਕ ਚੱਕ ਕੇ, ਤਾਂ ਹੋ ਵੀ ਬੜਾ ਗਿਆ ਸੀ ਟਰਾਲੀ, ਦੇਖੋ ਭਰੀ ਚੱਲੀ ਸਾਡੀ ਟਰਾਲੀ ਭਰੀ ਗਈ ਹੈ ਇੰਨਾ ਕਬਾੜ, ਫੁੱਲ ਟਰਾਲੀ ਹੈ ਤਕੜੀ, ਇਹਦੇ ਇੰਨੀ ਛੋਟੀ ਹੈ ਅਤੇ ਪੂਰਾ ਟਰਾਲੀ ਜਿੰਨਾ ਕਬਾੜ ਹੋ ਗਿਆ, ਮਤਲਬ ਤਾਂ ਹੀ ਮੈਂ ਸਵੇਰੇ ਦੇਖਿਆ ਮੈਂ ਕਬਾੜ ਜ਼ਿਆਦਾ।